1.5 ਲੱਖ ਕਿੱਲੇ ਹਜ਼ਾਰ ਤੋਂ ਉੱਪਰ ਪਿੰਡ ਤੇ ਸੈਂਕੜਾ ਲੋਕ ਤੇ ਨਗਿਆਨੇ ਕਿ ਪਸ਼ੂ ਤੇ ਪੰਛੀ ਪੰਜਾਬ 'ਚ ਇਹ ਮੈਨ ਮੇਡ ਫਲੱਡ ਦੀ ਮਾਰ ਖਾ ਰਹੇ ਨੇ ਹਲੇ। ਇੰਡੀਆ 'ਚ ਜਦੋਂ ਵੀ ਫਲੱਡ ਆਉਂਦੀ ਆ ਸਿੱਖ ਆਰਗੇਨਾਈਜੇਸ਼ਨ ਸਭ ਤੋਂ ਪਹਿਲਾਂ ਮਦਦ ਦਾ ਹੱਥ ਅੱਗੇ ਕਰਦੇ ਆ। ਪਰ ਅੱਜ ਜਦ ਪੰਜਾਬ ਨੂੰ ਮਦਦ ਦੀ ਲੋੜ ਆ ਤੇ ਨਾ ਕੋਈ ਨੌਨ ਸਿੱਖ ਆਰਗੇਨਾਈਜੇਸ਼ਨ ਤੇ ਨਾ ਸਰਕਾਰ ਆਈ ਹੈ ਪਿਛਲੇ 15 ਦਿਨਾਂ ਤੋਂ। ਪੰਜਾਬ ਦੀ ਹਾਲਤ ਬਦ ਤੋਂ ਬਦਤਰ ਹੋ ਚੁੱਕੀ ਹੈ ਤੇ ਕਿਸਾਨ ਕੋਲ ਆਪਣੀ ਬਰਬਾਦੀ ਦੇਖਣ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ ਬਚਿਆ।